ਨਿਰਭਉ ਭੈ ਤੋਂ ਰਹਿਤ ਹੈ। ਉਹ ਸਦਾ ਇੱਕ ਨਿਰਭਉ ਸੱਚਾ ਆਪ ਹੈ ਤੇ ਨਿਰਵਿਸ਼ੇਸ਼ ਕਰਕੇ ਸਾਰੇ ਜੀਵਾਂ ਦੇ ਤਾਈਂ ਆਪਣਾ ਭੈ ਦੇਣ ਵਾਲਾ ਹੈ। ਅਤੇ ਨਿਰਭਉ ਜਿਹੜੇ ਪੁਰਖ ਰਾਵਣ ਆਦਿ ਤੋਂ ਦੁਨੀਆ 'ਚ ਨਿਰਭਉ ਆਪਣੇ ਆਪ ਨੂੰ ਕਹਾਉਣ ਵਾਲੇ ਹੈ, ਉਹਨੂੰ ਨਿਰਾ ਹੀ ਭੈ ਦੇ ਕਰਕੇ ਉਹਨਾਂ ਦਾ ਭਖਣ ਕਰਨ ਵਾਲਾ, ਨਾਸ਼ ਕਰਨ ਵਾਲਾ ਹੈ। ਅਤੇ ਨਿਰਭਉ ਹੋਣ ਤੋਂ ਰਹਿਤ ਹੈ, ਜੂਨਾ ਵਜਾਉਣ ਤੋਂ ਰਹਿਤ ਹੈ ਤੇ ਭਾਵਨਾ ਕਲਿਆਣ ਦਾ ਨਿਰਵਿਸ਼ੇਸ਼ ਕਰਕੇ ਉਹ ਕਲਿਆਣ ਸਰੂਪ ਹੈ। ਨਿਰਵੈਰ ਤੇ ਵੈਰ ਤੋਂ ਰਹਿਤ, ਉਹਦਾ ਕਿਸੇ ਨਾਲ ਵੈਰ ਨਹੀਂ, ਸਾਰਿਆਂ ਦਾ ਆਤਮਾ ਹੋਣੇ ਕਰਕੇ। ਤੇ ਵੈਰ ਨਾ ਬੈਲ ਤਾਈਆਂ ਤੋਂ ਰਹਿਤ ਹੈ। ਵੈਲ ਉਹਦੇ ਵਿੱਚ ਕੋਈ ਚਾਹ ਦਾ, ਪੀਣ ਦਾ, ਸੁੱਖੇ ਦਾ, ਸ਼ਰਾਬ ਦਾ ਕੋਈ ਵੈਲ ਨਹੀਂ, ਵਿਸ਼ੇ ਵਿਕਾਰਾਂ ਦਾ ਕੋਈ ਵੈਲ ਨਹੀਂ, ਨਾ ਕਾਮੰ, ਨਾ ਕ੍ਰੋਧੰ, ਨਾ ਲੋਭੰ, ਨਾ ਮੋਹੰ। ਇਹ ਸਾਰਿਆਂ ਬੈਲਾਂ ਤੋਂ ਰਹਿਤ ਹੈ। ਉਹ ਵੈਰ ਸਵਾਰਥਾਂ ਤੋਂ ਰਹਿਤ ਹੈ। ਨਿਰਵੈਰ ਜਿਹੜੇ ਭਗਤਾਂ ਦੇ ਨਾਲ ਵੈਰ ਕਰਨ ਵਾਲੇ ਹਰਨਾਕ ਸਾਧਕ ਹੈ, ਉਹਨਾਂ ਨੂੰ ਨਰਸਿੰਘ ਆਦਿਕ ਰੂਪ ਧਾਰ ਕਰਕੇ ਨਿਵਿਤ ਕਰਨ ਵਾਸਤੇ, ਉਹਨਾਂ ਦੇ ਵੈਰ ਭਾਵ ਨੂੰ ਮਿਟਣ ਵਾਸਤੇ ਐਸਾ ਨਿਰਵੈਰ ਸਰੂਪ ਹੈ। ਅਕਾਲ ਮੂਰਤ, ਅਕਾਲ ਮੂਰਤ ਕਾਲ ਤੋਂ ਰਹਿਤ ਹੈ। ਕਾਲ ਨਾਮ ਕਲਪਨਾ ਦਾ, ਕਲਪਨਾ ਤੋਂ ਰਹਿਤ ਹੈ। ਕਾਲ ਨਾਮ ਸਮੇਂ ਦਾ ਹੈ। ਉਦੋਂ ਵਿੱਚ ਵਰਤਮਾਨ ਕਾਲ ਸਮੇਂ ਤੋਂ ਰਹਿਤ ਹੈ। ਅਤੇ ਕਾਲ ਨਾਮ ਕਾਲੇ ਅਗਿਆਨ ਤੋਂ ਰਹਿਤ ਹੈ। ਕਾਲ ਨਾਮ ਕਲੰਕਾਂ ਦਾ, ਕਲੰਕਾਂ ਤੋਂ ਰਹਿਤ ਹੈ। ਐਸਾ ਅਕਾਲ ਕਾਲ ਤੋਂ ਰਹਿਤ, ਕਲਪਨਾ ਤੋਂ ਰਹਿਤ ਪਰਮੇਸ਼ਰ ਹੈ। ਫੇਰ ਕੈਸਾ ਮੂਰਤ, ਮੇਰੀ ਉਸ ਵਾਹਿਗੁਰੂ ਦੀ ਪ੍ਰੀਤੀ ਹੈ। ਮੂਰਤ ਨਾਮ ਸਰੂਪ ਦਾ ਹੈ। ਕਾਲ ਤੋਂ ਰਹਿਤ ਉਹ ਸਰੂਪ ਆ, ਉਹਦੀ ਹਸਤੀ ਜਿਹੜੀ ਹੈ। ਆਪਾਂ ਸਾਰੇ ਕਾਲ ਵਿੱਚ ਪੈਦਾ ਹੋਏ ਸਮੇਂ 'ਚ, ਉਹ ਇਸ ਤਰ੍ਹਾਂ ਸਮੇਂ ਦੇ ਮੁਤਾਜ ਨਹੀਂ। ਕਹਤੇ ਕਾਲਿਕ ਹੁਕਮ ਪਠਾਇਆ, ਜੀ ਜਨ ਤੋਂ ਕਾਲ ਸਮਾਇਆ। ਇਹ ਤਮਾਸ਼ਬੀਨ ਕਾਲ ਮਾਰਨ ਪੈਦਾ ਕੀਤਾ ਹੈ। ਜਿਹੜਾ ਸਾਰੇ ਜੀਵਨ ਜਨਤਾ ਨੂੰ ਪੈਦਾ ਕਰਕੇ ਤੇ ਲੈ ਕਰੀ ਜਾਂਦਾ ਹੈ, ਉਹਦਾ ਇੱਕ ਤਮਾਸ਼ਬੀਨ ਜਿਵੇਂ ਸੁਭਾਅ ਦੇਖਿਆ ਹੁੰਦਾ, ਤਾਕਿਆ ਹੁੰਦਾ, ਕਿਉਂ ਇਹ ਕਾਲ ਰੱਖਿਆ ਹੋਇਆ ਹੈ। ਆਪ ਉਸ ਸੁਤੰਤਰ ਕਾਲ ਤੋਂ ਰਹਿਤ ਹੈ। ਮੂਰਤ ਮੇਰੀ ਉਸ ਵਿੱਚ ਪ੍ਰੀਤੀ ਹੈ। ਐਸਾ ਉਹ ਮੂਰਤ ਸਰੂਪ ਹੈ। ਅਜੂਨੀ, ਫਿਰ ਅਜੂਨੀ ਅਜਨਮਾ ਰੂਪ ਹੈ। ਜੂਨਾ ਵਿੱਚ ਨਹੀਂ ਆਉਂਦਾ, ਮਾਤਾ ਦੇ ਗਰਭ ਵਿੱਚ ਨਹੀਂ ਆਉਂਦਾ ਹੈ। ਸੋ ਮੁਖ ਜਲੋ ਜਿਦ ਕਹੇ ਠਾਕੁਰ ਜੋਨੀ। ਜਿਹੜੇ ਪਰਮੇਸ਼ਰ ਨੂੰ ਜੂਨਾ ਚਾਹਿਆ ਸਮਝੋ ਮੂੰਹ ਸੜ ਜਾਵੇ ਜਿਹਾ, ਉਹ ਅਜਨਮਾ ਰੂਪ ਹੈ। ਪਰਮੇਸ਼ਰ ਜੂਨਾ ਚਾਉਣ ਵਾਲਾ ਨਹੀਂ ਹੈ। ਤੇ ਅੱਜ ਬ੍ਰਹਮਾ ਆਦਿਕ ਵੀ ਉਹ ਤੋਂ ਊਣੇ ਹੈ, ਪੂਰੇ ਨਹੀਂ, ਉਹਦੇ ਬਰਾਬਰ ਨਹੀਂ ਹੋ ਸਕਦੇ। ਬ੍ਰਹਮਾ ਆਦਿਕ ਜਿਹੜੇ ਹੈ, ਕਾਲੀ ਪਾਏ ਕਹੋ ਬ੍ਰਹਮਾ ਕਾ ਦੰਡ ਕਮੰਡਲ ਭੂਮ ਪ੍ਰਮਾਨਿਓ। ਕਾਲੀ ਪਾਏ ਸਦਾ ਸਿਵਜੂ ਸਭ ਦੇਸ਼ ਵਿਦੇਸ਼ ਕਹਿ ਹਮ ਜਾਣੇ ਹੋ। ਇਸ ਪ੍ਰਕਾਰ ਕਾਲੀ ਪਾਏ ਕਹੋ ਮਿਟ ਗਏ ਜਬ ਜਾਣੇ ਤਾਂ ਸਭੋ ਪਹਿਚਾਨੇ ਹੋ। ਉਹ ਸਰੂਪ ਅਜੂਨੀ ਅਜਨਮਾ ਹੈ। ਅਤੇ ਜੂਨੀ ਨਾਮ ਮਾਇਆ ਦਾ ਕਾਰਨ ਰੂਪ ਮਾਇਆ ਹੈ। ਮਾਇਆ ਤੋਂ ਵੀ ਉਹ ਰਹਿਤ ਹੈ, ਸ਼ੁੱਧ ਸਰੂਪ ਹੈ। ਜੂਨਾ ਜਾਣ ਤੋਂ ਵੀ ਰਹਿਤ ਹੈ ਉਹ। ਅਤੇ ਅਜੂਨੀ ਅਜਨਮੀ ਜਿਹੜੀ ਮਾਇਆ ਕਹਾਉਂਦੀ ਹੈ, ਇਹ ਵੀ ਉਹਦੇ 'ਚ ਪ੍ਰਸ਼ਨ ਰੂਪ ਤੁੱਛ ਹੈ ਤੇ ਉਹ ਸਾਰਿਆਂ 'ਚ ਪੂਰਨ ਰੂਪ ਹੈ। ਐਸਾ ਉਹ ਸਰੂਪ ਹੈ। ਆਪ ਵਿਸ਼ੇਸ਼ ਕਰਕੇ ਜੂਨੀ ਕਾਰਨ ਰੂਪ ਸਾਰੇ ਸੰਸਾਰ ਦਾ ਬ੍ਰਹਮ ਹੈ। ਉਹ ਸੈਂਕੜੇ ਚੰਦ ਸੂਰਜ ਆਦਿਕ ਜਿਹੜੇ ਹਨ ਜੋਤੀ ਮੰਨੇ ਹੋਏ, ਸਭ ਜੋਤੀ ਮੰਨੇ ਹੈ। ਚੰਦ, ਸੂਰਜ, ਤਾਰੇ, ਅਗਨੀ, ਬਿਜਲੀ ਆਦਿਕ। ਇਸੇ ਪ੍ਰਕਾਰ ਬੁੱਧੀ, ਨਿਆਇਕਾਂ ਤੋਂ ਬੁੱਧੀ ਨੂੰ ਮੰਨਿਆ ਹੈ। ਅਤੇ ਸ਼ਮਨਕ ਮਤ ਵਾਲਿਆਂ ਨੇ ਬਾਣੀ ਦੇ ਤਾਂ ਹੀ ਮੰਨਿਆ ਹੈ। ਅਤੇ ਇਸੇ ਪ੍ਰਕਾਰ ਦੁਆਬੇ ਵਾਲਿਆਂ ਸਾਧਾਂ ਨੇ ਟਿਡਿਆਣੇ ਨੂੰ ਇੱਕ ਜੋਤੀ ਮੰਨਿਆ ਵੀ ਇਹਦੇ 'ਚ ਵੀ ਖੰਭਾਂ 'ਚ ਪ੍ਰਕਾਸ਼ ਹੁੰਦਾ ਹੈ। ਇਹ ਖੜ ਜੋਤੀਆਂ ਦਾ ਸੈਂਕੜਿਆਂ ਦਾ ਧੁੰਮ ਪ੍ਰਕਾਸ਼ਣ ਵਾਲਾ ਹੈ ਉਹ। ਅਤੇ ਸਹਿਬ ਖੁਦੇ ਪ੍ਰਕਾਸ਼ ਸਰੂਪ ਹੈ ਉਹ। ਸੈਂਕੜਿਆਂ ਨੂੰ ਧੁੰਮ ਭੰਨਣ ਵਾਲਾ ਹੈ, ਲੈ ਕਰਨ ਵਾਲਾ ਹੈ। ਸਹਿ ਹੈ ਉਹ ਧੁੰਮ ਪ੍ਰਕਾਸ਼ ਸਰੂਪ। ਅਤੇ ਸਹਿ ਜਿੰਨੇ ਸਾਰੇ ਜੀਵ ਸਹਿ ਨਾਲ ਹੈ ਦਾ ਰੂਪ ਵਿੱਚ ਹੈ, ਉਹ ਸਾਰੇ ਉਹਦੇ ਆਸਰੇ ਪ੍ਰਕਾਸ਼ਮਾਨ ਹੋ ਰਹੇ ਹੈ। ਅਤੇ ਸੈਂਕੜੇ ਜਿੰਨੀ ਸਾਰੀ ਸ੍ਰਿਸ਼ਟੀ ਰਚਨਾ, ਇੰਦਰੀ, ਪ੍ਰਾਣ, ਮਨ ਆਦਿਕ, ਇਹ ਸਾਰਿਆਂ ਨੂੰ ਪ੍ਰਕਾਸ਼ਣ ਵਾਲਾ, ਸਾਰਿਆਂ ਨੂੰ ਭੰਨ ਕਰਨ ਵਾਲਾ, ਕਰਨ ਵਾਲਾ ਵੀ ਆਪ ਹੈ। ਗੁਰ ਪ੍ਰਸਾਦ ਸਾਰਿਆਂ ਦਾ ਗੁਰੂ ਹੈ। ਅਗਿਆਨ ਦਾ ਨਾਸ਼ ਕਰਨ ਵਾਲਾ ਪਰਮੇਸ਼ਵਰ ਆਪ ਹੈ। ਅਤੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਗੁਰੂ ਚੇਤਨ ਸਰੂਪ ਆਪ ਹੈ।
ਅਤੇ ਪ੍ਰਸਾਦ ਆਨੰਦ ਸਰੂਪ ਹੈ, ਸਵਾਦਾਂ ਤੋਂ ਪਰੇ ਹੈ, ਗੁਰ ਵੱਡੇ ਦਾ ਨਾਮ ਹੈ। ਪ੍ਰਸਾਦ ਮੰਦਰ ਦੀ ਨਿਆਈ ਹੈ, ਪ੍ਰਸਾਦ ਕਿਰਪਾ ਦਾ ਕਰਨ ਵਾਲਾ ਹੈ। ਇਸ ਪ੍ਰਕਾਰ ਪ੍ਰਸਾਦ ਅਧਿਸ਼ਠਾਨ ਹੈ ਸਾਰਿਆਂ ਦੇ ਅੰਦਰ। ਇਹ ਪਦਾਂ ਦੇ ਅਰਥ ਹੈਗੇ। ਇਹਨਾਂ ਪਦਾਂ ਦੇ ਅਰਥਾਂ ਨੂੰ ਇਸ ਤਰ੍ਹਾਂ ਵੰਡ ਕਰਕੇ ਕੀਤਾ ਜਾਂਦਾ ਹੈ। ਇਸ ਪ੍ਰਕਾਰ ਇਹ ਪਦ ਅਰਥ ਪਹਿਲਾਂ ਪਾਦੋ ਤੇ ਫਿਰ ਪਦਾਂ ਦੇ ਅਰਥ, ਫਿਰ ਪਦਾਂ ਦਾ ਵਿਖਿਆਨ ਵੱਖੋ ਵੱਖਰਾ, ਅਤੇ ਫਿਰ ਪਦਾਂ ਦੀ ਯੋਜਨਾ ਕਿੱਥੋਂ ਪੈਦਾ ਹੋਏ ਹੈ। ਇਸ ਪ੍ਰਕਾਰ ਗੁਰ ਸ਼ਬਦ ਹੈ ਜਿਹੜਾ ਇਹ ਗ੍ਰੀ ਧਾਤੂ ਤੋਂ ਪੈਦਾ ਹੋਇਆ। ਕੋਸ਼ ਅਨੁਸਾਰ ਗ੍ਰੀ ਧਾਤੂ ਨਾਲ ਨਿਕਲਦਾ ਹੈ। ਜਿਹੜਾ ਅਗਿਆਨ ਨੂੰ ਨਿਕਲ ਜਾਵੇ ਉਹਨੂੰ ਗੁਰੂ ਕਹੀਦਾ ਹੈ। ਅਤੇ ਗਿਰ ਨਾਮ ਬਾਣੀ ਦਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਗਿਰ ਨਾਮ ਧਾਰੀ ਦਾ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਦਾ ਰਾਖੀ ਮੇਰੀ। ਅਤੇ ਗਿਰ ਨਾਮ ਉਚਲਦਾ ਹੈ, ਜਲ ਮੂਰਤਨ ਬਹੁ ਪ੍ਰਕਾਸ਼ ਅਮਤੋਜ ਕਹੀਜੈ। ਇਸ ਪ੍ਰਕਾਰ ਗਿਰ ਨਾਮ ਪ੍ਰਕਾਸ਼ ਦਾ ਹੈ, ਜੋ ਪ੍ਰਕਾਸ਼ ਰੂਪ ਹੈ ਸਾਰਿਆਂ ਦੇ ਅੰਦਰ। ਗੁਰਬਾਣੀ ਵਰਤੀ ਜਗ ਅੰਦਰ, ਗੁਰਬਾਣੀ ਪਰਤੀ ਸਭ ਲੋਏ। ਇਸ ਪ੍ਰਕਾਰ ਦੇ ਵਾਕ ਦੁਆਰਾ ਇਸ ਪ੍ਰਕਾਰ ਪ੍ਰਕਾਸ਼ ਕਰਨ ਵਾਲਾ ਹੈ। ਇਹ ਧਾਤੂ ਤੋਂ ਗਿਰ ਧਾਤੂ ਤੋਂ ਇਸ ਪ੍ਰਕਾਰ ਦੇ ਸ਼ਬਦ ਬਣੇ ਹੈ। ਸੋ ਇਸੇ ਪ੍ਰਕਾਰ ਸਤਿ ਕਾਲਵਾਦ ਰੂਪ ਤਿੰਨਾਂ ਕਾਲਾਂ ਦੇ ਨਾਸ ਤੋਂ ਰਹਿਤ ਹੈ। ਇਹ ਪਦਾਂ ਦੇ ਅਰਥ ਹੈ। ਇਵੇਂ ਸ਼ੰਕਾ ਕਰਕੇ ਜਿਹੜਾ ਉੱਤਰ ਦੇਣਾ ਹੈ, ਇਸੇ ਨਾਲ ਸ਼ੰਕਾ ਕੀਤੀ ਕਿ ਮਹਾਰਾਜ ਆਪ ਜੀ ਦਾ ਜਿਹੜਾ ਪਵਿੱਤਰ ਨਾਮ ਉਚਾਰਨ ਕੀਤਾ ਹੋਇਆ ਹੈ, ਇਹ ਕਿੰਨੀਆਂ ਨਾਵਾਂ ਵਾਲਾ ਮੰਤਰ ਹੈ। ਤਾਂ ਮਹਾਰਾਜ ਸਾਹਿਬ ਕਹਿੰਦੇ ਭਾਈ 7 ਨਾਵਾਂ ਵਾਲਾ ਮੰਤਰ ਹੈ। ਸੁਣੋ ਸਿੱਧੋ, ਇੱਕ ਓੰਕਾਰ। ਇੱਕ ਓੰਕਾਰ ਜੋ ਮੰਤਰ ਹੈ, ਇਹ 7 ਇਹਦੇ ਨਾਮ ਹਨ। ਕਿਹੜੇ 7 ਹਨ? ਕਰਤਾ ਪੁਰਖ, ਇੱਕ ਤਾਂ ਕਰਤਾ ਪੁਰਖ ਨਾਮ ਹੈ। ਨਿਰਭਉ, ਨਿਰਭਉ ਨਾਮ ਹੈ। ਨਿਰਵੈਰ, ਨਿਰਵੈਰ ਨਾਮ ਹੈ। ਅਕਾਲ ਮੂਰਤ, ਅਕਾਲ ਮੂਰਤ ਨਾਮ ਹੈ। ਅਜੂਨੀ ਸਹਿਪੰ, ਅਤੇ ਕਨ ਅਜੂਨੀ ਹੈ। 6ਵਾਂ ਸਹਿਪੰ ਹੈ। 7ਵਾਂ ਗੁਰ ਪ੍ਰਸਾਦ ਹੈ। 7 ਨਾਮ ਵਾਲਾ ਮੰਤਰ ਹੈ। ਇਹ 7 ਨਾਮ ਵਾਲਾ ਮੰਤਰ ਹੈ। ਮਹਾਰਾਜ ਸਾਡੇ ਤਾਂ ਦੁਆਰਸ ਨਾਮ ਵਾਲਾ ਮੰਤਰ ਜਪਦੇ। ਮਹਾਰਾਜ ਕਹਿੰਦੇ ਸਿੱਧੇ ਵਿੱਚ 12 ਨਾਮ ਵੀ ਹੈ। ਇੱਕ 7 ਤੇ ਨਾਮ, ਕਰਤਾ ਤੇ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ ਸਹਿਬੰ। ਇਸ ਪ੍ਰਕਾਰ 12 ਨਾਮ ਵੀ ਹਨ। ਫਿਰ ਇਹਦੇ ਵਿੱਚ ਮਹਾਰਾਜ ਜੀ 16 ਨਾਮ ਵੀ ਹੈ। ਜਿਵੇਂ ਸਾਡੇ ਜਾਪ ਕਰਦੇ ਹਰੇ ਰਾਮ, ਰਾਮ ਰਾਮ ਹਰੇ ਹਰੇ, ਹਰੇ ਕ੍ਰਿਸ਼ਨ, ਕ੍ਰਿਸ਼ਨ ਕ੍ਰਿਸ਼ਨ ਹਰੇ ਹਰੇ। ਮਹਾਰਾਜ ਕਹਿੰਦੇ ਵਿੱਚ 16 ਨਾਮ ਵੀ ਹਨ। ਇਸੇ ਪ੍ਰਕਾਰ ਇੱਕ ਓਂਕਾਰ ਇੱਕ ਨਾਮ ਹੈ। ਅਤੇ ਇਸੇ ਪ੍ਰਕਾਰ ਸਾਰੇ ਨਾਮ ਗਿਣ ਕਰਕੇ ਪ੍ਰਸਾਦ ਤੱਕ ਇਹ 16 ਨਾਮਾਂ ਵਾਲਾ ਵੀ ਉਹ 16 ਨਾਮ ਮਹਾਰਾਜ ਦੇ ਵਿੱਚ ਹੀ ਆ ਗਈ ਲਿਖੇ। ਬਾਕੀ 34 ਨਾਮਾਂ ਵਾਲੇ ਕਹਿੰਦੇ ਹਨ ਇਹ ਜਿਹੜੇ ਮੰਤਰ ਦੇ 36 ਅੱਖਰ ਹੋਣਗੇ। ਇਹਨਾਂ 36 ਅੱਖਰਾਂ ਦੇ ਵਿੱਚ ਓਂਕਾਰ ਛੱਡ ਕਰਕੇ ਇੱਕ ਓਂਕਾਰ ਹੈ। ਇਸ ਪ੍ਰਕਾਰ 34 ਅੱਖਰਾਂ ਵਾਲਾ ਵੀ ਇਹ ਮੰਤਰ ਹੈ। ਤੇ ਬਲਕਿ 36 ਅੱਖਰਾਂ ਵਾਲਾ ਵੀ ਗੁਰਪ੍ਰਸਾਦ ਦਾ ਖੇਕਾ ਤੇ ਉਹਦਾ ਨਾਮ ਲਾ ਕੇ ਇਹ 36 ਅੱਖਰਾਂ ਵਾਲਾ ਵੀ ਮੰਤਰ ਹੈ। ਇਸ ਪ੍ਰਕਾਰ ਇਹਦੇ ਵਿੱਚ ਸਾਰੇ ਹੀ ਮੰਤਰ ਆ ਗਏ। ਸਾਰਿਆਂ ਮੰਤਰਾਂ ਦਾ ਸਿਰੋਮਣੀ ਸਿੱਧੋ ਤੁਹਾਡੀ ਸ਼ੰਕਾ ਇਸ ਵਿੱਚ ਬਣ ਨਹੀਂ ਸਕਦੀ। ਸਾਰੇ ਉੱਪਰ ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਜਦੋਂ ਇਸੇ ਮੰਤਰ ਮੂਲ ਮੰਤਰ ਦੁਆਰਾ ਦਿੱਤੇ, ਉਸ ਵੇਲੇ ਅਸੀਂ ਤੁਹਾਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ 2 ਪ੍ਰਕਾਰ ਦੇ ਵਾਕ ਹੁੰਦੇ ਹਨ। ਇੱਕ ਸੱਚੇ ਪਾਤਸ਼ਾਹ ਜੀ ਜੋ ਬਚਨ ਹੁੰਦੇ ਹਨ ਸਰੂਪ ਲੱਖਣਾਂ ਵਾਲੇ ਹੁੰਦੇ ਹਨ। ਇੱਕ 85 ਲੱਖਣਾਂ ਵਾਲੇ ਹੁੰਦੇ ਹੈ। ਆਪ ਨੇ ਇਸ ਮੰਤਰ ਵਿੱਚ ਸਰੂਪ ਲੱਖਣ ਕਿਹੜੇ ਕੀਤੇ ਹਨ ਤੇ 85 ਲੱਖਣ ਕਿਹੜੇ ਉਚਾਰਨ ਕੀਤੇ ਹਨ। ਤਾਂ ਹਜ਼ੂਰ ਨੇ ਫਰਮਾਇਆ ਹੈ ਸਿੱਧੋ ਇੱਕ ਓਂਕਾਰ ਸਤਿਨਾਮ ਜੋ ਇੱਕ ਵੈਦ ਰੂਪ ਸਾਰਿਆਂ ਦਾ ਪ੍ਰਕਾਸ਼ ਸੱਚ ਉਹਦਾ ਨਾਮ ਸਰੂਪ ਲੱਖਣ ਹੈ। ਅਤੇ ਫਿਰ ਮਹਾਰਾਜ 85 ਲੱਖਣ ਕਿਹੜਾ ਹੈ? ਸਰੂਪ ਲੱਖਣ ਉਹ ਹੁੰਦੇ ਹੈ ਜਿਸ ਪ੍ਰਕਾਰ ਸਾਹਿਬ ਕਮੇਟੀ ਚੂਨੇ ਗਜ ਮੰਦਰ ਹੋਵੇ, ਉਹਦੇ ਮੰਦਰ ਦੇ ਉੱਤੇ ਚੰਗੀ ਤਰ੍ਹਾਂ ਹਰ ਤਰ੍ਹਾਂ ਕਰਕੇ ਕਰੀ ਵਗੈਰਾ ਕੀਤੀ ਹੋਈ ਹੋਵੇ ਤੇ ਉਸ ਨੂੰ ਦੱਸੀ ਜਾਏ ਕਿ ਇਹ ਭਾਈ ਮੰਦਰ ਹੈ। ਇਸ ਪ੍ਰਕਾਰ ਜਿਹੜਾ ਉਹ ਸੱਚ ਚੇਤਨ ਆਨੰਦ ਰੂਪ ਸਦਾ ਰਹਿਣ ਵਾਲਾ ਅਗਵਾਇਤ ਰੂਪ ਹੈ, ਸਾਰਿਆਂ ਦਾ ਪ੍ਰਕਾਸ਼ਕ ਹੈ। ਇਹ ਜਿਹੜੇ ਵਿੱਚ ਸਿਫਤਾਂ ਹੋਣਗੀਆਂ ਇਹ ਉਹਦੇ ਸਰੂਪ ਲੱਛਣ ਹੈ। ਇਸ ਕਰਕੇ ਹਮੇਸ਼ਾ ਉਹਦੇ ਸਰੂਪ ਨੂੰ ਜਾਣਨ ਵਾਸਤੇ 85 ਲੱਖਣ ਉਹ ਹੁੰਦੇ ਹਨ
ਜਿਹੜੇ ਸਦਾ ਉਹਦੇ ਵਿੱਚ ਨਾ ਰਹਿਣ ਤੇ ਜਨਾਬ ਇਹਨਾਂ ਸਾਰਿਆਂ ਤੋਂ ਵੱਖਰਾ। ਇਸੇ ਪ੍ਰਕਾਰ ਪਰਮੇਸ਼ਰ ਜਦੋਂ ਜਗਤ ਨੂੰ ਰਚਦਾ ਉਦੋਂ ਉਹਦਾ ਨਾਮ ਕਰਤਾ ਹੈ ਅਤੇ ਪੁਰਖ ਪੂਰਨ ਹੈ ਆਪਣੇ ਕਾਰਜ ਵਿੱਚ। ਜਦੋਂ ਇਹ ਜਗਤ ਦੀ ਪਾਲਣਾ ਕਰ ਲੈਂਦਾ ਉਦੋਂ ਕਰਤਾ ਆਪਣਾ ਨਹੀਂ ਉਹਦੇ ਵਿੱਚ ਹੁੰਦਾ। ਇਸ ਕਰਕੇ 81 ਲੱਖਾਂ ਕਦੇ ਹੋਵੇ ਉਹਦੇ 'ਚ ਕਦੇ ਨਾ ਹੋਵੇ। ਇਹ ਜਿਹੜਾ ਦੂਸਰਿਆਂ ਤੋਂ ਭਿੰਨ ਜਗਾਵੇ ਤੇ ਸਦਾ ਨਾ ਉਸ 'ਚ ਲੱਛਣ ਹੋਵੇ, ਉਹਨੂੰ 81 ਲੱਖਣ ਨਿਆਰਾ ਹੋ ਕੇ ਜਗਾ ਦੇਵੇ ਸਾਰਿਆਂ ਤੋਂ, ਉਹਨੂੰ 81 ਲੱਖਣ ਕਹੀਦਾ। ਇਹ ਮਾਰਨ ਕੇ ਕਰਤਾ ਪੁਰਖ ਦੇ ਅੰਦਰ ਇਹ ਸਤਿਨਾਮ ਸਰੂਪ ਲੱਖਣ ਕਹੇ ਸਿੱਧੋ ਤੇ 81 ਲੱਖਣ ਕਰਤਾ ਪੁਰਖ ਦੇ ਅੰਦਰ ਉਸ ਪਰਮੇਸ਼ਰ ਦੇ ਕਸਮ ਕੀਤੇ ਹੈ। ਇਸ ਪ੍ਰਕਾਰ ਨਿਰਭਉ ਨਿਰਵੈਰ ਅਕਾਲ ਮੂਰਤ ਜੁਨੀ ਸਾਹਿਬ ਨੂੰ ਜੈ ਦੀ ਕਿਰਪਾ ਨਾਲ ਮਿਲਣਾ। ਇਹ ਸਰੂਪ ਲੱਖਣ ਤੇ 81 ਲੱਖਣ ਹੈ। ਇਹ ਕਸਮ ਕੀਤੀ ਕਿ ਸਿੱਧਾਂ ਨੇ ਦਰਸ਼ਨ ਕੀਤਾ ਮਹਾਰਾਜ ਅੱਗੇ ਕਿ ਇਹ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਦੱਸੋ ਗਰੀਬ ਨਵਾਜ ਜੀ ਇਸ ਮੰਤਰ ਦਾ ਫਲ ਕੀ ਹੈ। ਤਾਂ ਆਪ ਕਿਰਪਾ ਕਰਕੇ ਜਾਣ ਕਰ ਰਹੇ ਸਿੱਧੋ ਸੁਣੋ। ਇੱਕ ਓਂਕਾਰ ਜੋ ਸਤਿਨਾਮ ਮੰਤਰ ਹੈ ਇਹ ਐਸਾ ਨਿਰਵੈਰ ਅਤੇ ਜੋ ਪਰਮੇਸ਼ਰ ਅਕਾਲ ਮੂਰਤ ਨਿਰਵੈਰ ਅਜੂਨੀ ਸਹਿਬ ਜਿਹੜਾ ਨਿਰਵੈਰ ਅਜੂਨੀ ਜਨਮਾ ਰੂਪ ਹੈ, ਸੁਦੇ ਪ੍ਰਕਾਸ਼ ਰੂਪ ਹੈ, ਉਹਦਾ ਇੱਕ ਓਂਕਾਰ ਸਤਿਨਾਮ ਮੰਤਰ ਗੁਰ ਪ੍ਰਸਾਦ ਜਿਹੜਾ ਗੁਰਾਂ ਦੀ ਕਿਰਪਾ ਦੇ ਨਾਲ ਇਹਦੇ ਤਾਈਂ ਕਰਦਾ ਅਭਿਆਸ ਉਸ ਪੁਰਖ ਦੇ ਤਾਈਂ ਇਹ ਮੰਤਰ ਨਿਰਭਉ ਅਕਾਲ ਮੂਰਤ ਕਰਦਾ, ਉਹਨੂੰ ਸਾਰਿਆਂ ਡਰਾਂ ਤੋਂ ਰਹਿਤ ਕਰ ਦਿੰਦਾ ਤੇ ਅਕਾਲ ਸਰੂਪ ਬਣਾ ਦਿੰਦਾ। ਇਹ ਫਲ ਹੈ ਮੂਲ ਮੰਤਰ ਦਾ ਸੱਚੇ ਪਾਤਸ਼ਾਹ ਦਾ। ਜਿਹੜਾ ਕੋਈ ਜਪਦਾ ਹੈ ਉਹਨੂੰ ਇਸ ਫਲ ਦੀ ਪ੍ਰਾਪਤੀ ਹੁੰਦੀ ਹੈ। ਆਪ ਜੀ ਨੇ ਜਦੋਂ ਇਸ ਤਰ੍ਹਾਂ ਸੁਣਾਇਆ ਫਿਰ ਉਸ ਵੇਲੇ ਇਹਨਾਂ ਨੂੰ ਦਰਸ਼ਨ ਕੀਤਾ ਕਿ ਗਰੀਬ ਨਿਵਾਸ ਸੱਚੇ ਪਾਤਸ਼ਾਹ ਇਸੇ ਪ੍ਰਕਾਰ ਅਭਿਆਸਤੀ ਤੇ ਗੌਰਵ ਆਦਿਕ ਦੋਸ਼ ਹੁੰਦੇ ਹਨ ਮੰਤਰਾਂ ਦੇ ਵਿੱਚ। ਆਪ ਦੇ ਮੰਤਰ ਵਿੱਚ ਕੋਈ ਦੋਸ਼ ਨਹੀਂ ਤਾਂ ਮਹਾਰਾਜ ਸਾਹਿਬ ਕਹਿੰਦੇ ਸਾਰਿਆਂ ਦੋਸ਼ਾਂ ਦੀ ਨਿਵਰਤੀ ਤੋਂ ਰਹਿਤ ਇਸ ਮੂਲ ਮੰਤਰ ਦੇ ਅੰਦਰ ਭਾਈ ਵਿਚਾਰਨ ਕੀਤਾ ਸੀ। ਉਹ ਸਾਰੇ ਦੋਸ਼ਾਂ ਦੀ ਨਿਵਰਤੀ ਵਾਸਤੇ ਇਸ ਪ੍ਰਕਾਰ ਵਾਕ ਕਹਿੰਦੇ ਹਨ ਕਿ ਓਂਕਾਰ ਸਿੱਧਾ ਮਹਾਰਾਜ ਅੱਗੇ ਦਰਸ਼ਨ ਕੀਤਾ। ਮਹਾਰਾਜ ਓਂਕਾਰ ਸੱਤ ਕਹਿ ਦਿੰਦੇ ਵੀ ਇੱਕੋ ਦਾਇਕ ਰੂਪ ਜੋ ਹੈ ਅਤੇ ਓਂਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਉਹ ਸਤ ਸਰੂਪ ਹੈ। ਨਾਮ ਕਹਿਣ ਦੀ ਕੀ ਲੋੜ ਸੀ। ਤਾਂ ਸੁਣ ਕੇ ਸੱਜਣ ਚਾਹੇ ਸਿੱਧੋ ਜੇ ਅਸੀਂ ਕੇਵਲ ਓਂਕਾਰ ਨੂੰ ਸੱਚ ਹੀ ਕਹਿ ਦਿੰਦੇ ਤਾਂ ਨਿਆਇਕਾਂ ਨੇ ਆਕਾਸ਼ ਨੂੰ ਵੀ ਸੱਚ ਮੰਨਿਆ ਹੋਇਆ ਤੇ ਜਾਤੀ ਨੂੰ ਵੀ ਸੱਚ ਮੰਨਦੇ। ਮਨੁੱਖ ਜਾਤੀ ਬਣੀ ਰਹਿੰਦੀ ਹੈ, ਪਿਓ ਮਰ ਜਾਂਦਾ ਪੁੱਤ ਰਹਿ ਜਾਂਦਾ ਹੈ, ਇਹ ਮਨੁੱਖ ਜਾਤੀ ਕਾਇਮ ਰਹਿੰਦੀ ਹੈ। ਇਹ ਨਿਆਇਕਾਂ ਦੇ ਮਤ ਅਨੁਸਾਰ ਹੈ। ਇਸ ਕਰਕੇ ਜਾਤੀ ਨੂੰ ਸੱਚ ਮੰਨਿਆ। ਆਕਾਸ਼ ਜੜ ਜਿਹੜਾ ਤਮੋ ਗੁਣ ਤੋਂ ਪ੍ਰਗਟ ਹੋਇਆ ਇਹਨੂੰ ਵੀ ਸੱਚ ਮੰਨੀ ਬੈਠੇ ਹੈ। ਇਸ ਕਰਕੇ ਅਸੀਂ ਪਰਮੇਸ਼ਰ ਦਾ ਲੱਖਣ ਕਰਨਾ ਨਹੀਂ, ਇਹਦੇ ਵਿੱਚ ਨਿਆਇਕਾਂ ਦੀ ਜਾਤੀ ਦਾ ਲੱਛਣ ਹੋ ਜਾਣਾ ਸੀ ਤੇ ਅਕਾਲ ਦਾ ਲੱਛਣ ਹੋ ਜਾਣਾ ਸੀ। ਪਰਮੇਸ਼ਰ ਦਾ ਲੱਖਣ ਨਹੀਂ ਸੀ ਪੂਰਾ ਹੋਣਾ। ਇਸ ਕਰਕੇ ਇੱਕ ਓਂਕਾਰ ਸਤਿਨਾਮ ਸਿੱਖਿਆ। ਜੋ ਇੱਕ ਓਂਕਾਰ ਪਰਮੇਸ਼ਰ ਹੈ ਉਹਦਾ ਨਾਮ ਵੀ ਸੱਚ ਹੈ, ਉਹ ਆਪ ਵੀ ਸੱਚ ਹੈ। ਜਿਹੜੇ ਮਾਇਆ ਦੇ ਨਾਮ ਦੇ ਰੂਪ ਹੈ ਸਾਰੇ ਝੂਠੇ ਹੈ। ਪਰਮੇਸ਼ਰ ਦਾ ਨਾਮ ਸਰੂਪ ਸੱਚਾ ਹੈ। ਇਸ ਕਰਕੇ ਸਰੂਪ ਲੱਖਣ ਅਸੀਂ ਕਹਿੰਦੇ ਕਿ ਹਮਾਰਾ ਨਾਮ ਹੀ ਕਹਿ ਦਿੰਦੇ ਤੇ ਕਰਤਾ ਕਿਉਂ ਕਿਹਾ। ਇਹਨੇ ਨਾਲ ਹੀ ਸਰਜਾ ਕਰਦਾ, ਸਿੱਖਾਂ ਨੂੰ ਬ੍ਰਹਮ ਗਿਆਨ ਹੋ ਜਾ ਕਰਦਾ। ਇੱਕ ਓਂਕਾਰ ਸਤਿਨਾਮ ਕਰਤਾ ਕਹਿ ਦਿਆ ਕਰਦੇ। ਤਾਂ ਹਜ਼ੂਰ ਨੇ ਕਿਹਾ ਭਾਈ ਅਸੀਂ ਇਸ ਕਰਕੇ ਇਹ ਸ਼ਬਦ ਜਿਹੜਾ ਹੈ ਕਰਤਾ ਸ਼ਬਦ ਤਾਂ ਜੋੜਿਆ ਹੈ। ਨਾਮ ਤਾਂ ਸਾਰੀ ਦੁਨੀਆ ਦੇ ਵੱਖੋ ਵੱਖਰੇ ਹੈ। ਕਿਸੇ ਦਾ ਕੋਈ ਨਾਮ ਹੈ, ਕਿਸੇ ਦਾ ਕੋਈ ਨਾਮ ਹੈ, ਕੋਈ ਮੁਸਲਿਮ ਨਾਮਾਂ ਦੇ ਮਤ ਅਨੁਸਾਰ ਹੈ, ਕੋਈ ਕਿਸੇ ਤਰ੍ਹਾਂ ਦੇ ਤਰੀਕਿਆਂ ਦੇ ਹਿੰਦੂਆਂ ਦੇ ਨਾਮ ਹਨ। ਇਹਨਾਂ ਸਾਰਿਆਂ ਨਾਵਾਂ ਦਾ ਲੋਕਾਂ ਨੂੰ ਨਾਮ ਸਮਝ ਲੈਣੇ ਸੀ। ਇਸ ਕਰਕੇ ਅਸੀਂ ਕਰਤਾ ਸ਼ਬਦ ਕਿਹਾ। ਉਹ ਨਾਮ ਤਾਂ ਦੁਨੀਆ ਦੇ ਨਾਮ ਰੂਪ ਸਾਰੇ ਹੀ ਹਨਗੇ, ਪਰ ਦੁਨੀਆ ਦਾ ਕਰਤਾ ਕੋਈ ਨਹੀਂ, ਰਚਣ ਵਾਲਾ ਕੋਈ ਨਹੀਂ ਹੈ। ਰਚਣ ਵਾਲਾ ਇੱਕ ਪਰਮੇਸ਼ਵਰ ਹੀ ਹੈ। ਇਸ ਕਰਕੇ ਅਸੀਂ ਕਰਤਾ ਕਿਹਾ। ਇਹਨੇ ਨਾਲ ਸਿੱਖਾਂ ਨੂੰ ਮਾਰਾ ਗਿਆਨ ਹੋ ਜਾਂਦਾ
ਕਿ ਤੁਸੀਂ ਪੁਰਖ ਸ਼ਬਦ ਕਿਉਂ ਵਰਤਿਆ? ਤਾਂ ਇਹ ਸਵਾਲ ਦੇ ਉੱਤੇ ਵਿਚਾਰ ਕਹਿੰਦੇ ਨੇ ਪੁਰਖ ਸ਼ਬਦ ਇਸ ਕਰਕੇ ਅਸੀਂ ਵਰਤਿਆ ਹੈ। ਕਰਤਾ ਤਾਂ ਜਿਵੇਂ ਬਾਪਰ ਦਾ ਜਨਾਹਾ ਹੈ ਅਤੇ ਘੜੇ ਦਾ ਘੁਮਿਆਰ ਹੈ, ਕਿਉਂ ਕਰਤੇ ਬਣ ਜਾਣੇ ਸੀ ਲੋਕਾਂ ਦੇ ਵਿੱਚ ਜਿਹੜੇ ਜੀਅ ਸੀ, ਉਹਨਾਂ ਤੇ ਨਿਗਾਹ ਸਾਰਿਆਂ ਦੀ ਆ ਜਾਣੀ ਸੀ, ਪਰ ਉਹ ਪੁਰਖ ਨਹੀਂ ਹਨ। ਘੁਮਿਆਰ ਘੜੇ ਤੋਂ ਵੱਖਰਾ ਹੈ ਅਤੇ ਜਨਾਹਾ ਬਾਪਰ ਤੋਂ ਵੱਖਰਾ ਹੈ। ਉਹ ਆਪਣੇ ਕਾਰਜ ਨੇ ਆਪ ਸਮਾਇਆ, ਆਪ ਦੇ ਕਾਰਜ ਪਰਮੇਸ਼ਰ ਆਪ ਮਿਲਿਆ ਹੋਇਆ ਹੈ। ਇਸ ਸੰਸਾਰ ਦੇ ਅੰਦਰ ਆਪ ਸਿਰਜਣਹਾਰ ਨਿਵਾਸ ਕਰ ਰਿਹਾ ਹੈ। ਇਸ ਕਰਕੇ ਕਰਤਾ ਪੁਰਖ ਕਿਹਾ। ਸੱਚੇ ਪਾਤਸ਼ਾਹ ਇੰਨੇ ਨਾਲ ਹੀ ਸਿੱਖਾਂ ਨੂੰ ਗਿਆਨ ਹੋ ਜਾਇਆ ਕਰਦਾ, ਇੱਕੋ ਓਂਕਾਰ ਸਤਿਨਾਮ ਕਰਤਾ ਪੁਰਖ ਕਹਿ ਦਿਆ ਕਰਦੇ, ਤੇ ਨਿਰਭਉ ਸ਼ਬਦ ਤੁਸੀਂ ਕਿਉਂ ਵਰਤਿਆ? ਇੰਨੇ ਨਾਲ ਹੀ ਨਾ ਗਿਆਨ ਕਰਦਾ। ਤਾਂ ਸਤਿਗੁਰੂ ਜੀ ਨੇ ਬਚਨ ਕੀਤੇ, ਹੈ ਭਾਈ ਇਹ ਪੁਰਖ ਜਿਹੜਾ ਸੀ, ਜੇ ਅਸੀਂ ਕਰਤਾ ਪੁਰਖ ਕਹਿੰਦੇ, ਸਾਖੀਆਂ ਦਾ ਇੱਕ ਪੁਰਖ ਹੈ। ਸਾਖੀਆਂ ਅਸੰਗੋ ਹਮ ਪੁਰਖਾ, ਇਹ ਸਿੱਧੀ ਦੁਆਰਾ ਇਹਨਾਂ ਨੇ ਮੰਨਿਆ ਕਿ ਅਸੰਗ ਹੈ ਪੁਰਖ। 24 ਤੱਤ ਵਾਕੀ ਹੈ, ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਸੂਖਮ ਤੱਤ ਤੇ ਸਥੂਲ ਤੱਤ ਤੇ ਅਵਿਦਿਆ। ਇਸੇ ਪ੍ਰਕਾਰ ਇਹਨਾਂ ਚੀਜ਼ਾਂ ਨੂੰ ਰਲਾ ਕਰਕੇ ਉਹ 24 ਤੱਤ ਮੰਨਦੇ ਹੈ ਤੇ 25ਵਾਂ ਪੁਰਖ ਨੂੰ ਮੰਨਦੇ ਹੈ। ਪੁਰਖ ਜਿਹੜਾ ਹੈ ਉਹਦੇ ਤਾਂ ਹੀ ਕਿਸੇ ਦਾ ਕਰਤਾ ਤੇ ਕਿਸੇ ਦਾ ਕਾਰਜ ਨਹੀਂ ਉਹ ਮੰਨਦੇ। ਇਸ ਕਰਕੇ ਉਹ ਪੁਰਖ ਸਾਖੀਆਂ ਦਾ ਆ ਜਾਣਾ ਸੀ। ਤੇ ਅਸੀਂ ਨਿਰਭਉ ਸ਼ਬਦ ਤਾਂ ਕਿਹਾ ਕਿ ਉਹ ਨਿਰਭਉ ਨਹੀਂ ਹੈ। ਜਿਸ ਵਕਤ ਕਾਲ ਸ੍ਰਿਸ਼ਟੀ ਨੂੰ ਭਖਣ ਕਰਦਾ ਹੈ, ਉਹ ਸਾਖੀਆਂ ਦੀ ਜੀਵ ਦੀਆਂ ਜਦੋਂ ਹਿਰਨ ਗਰਵੇ ਨੂੰ ਖਾਂਦਾ ਹੈ, ਉਸ ਵੇਲੇ ਦੀਆਂ ਚੀਕਾਂ ਨਿਕਲ ਜਾਂਦੀਆਂ ਸਾਖੀਆਂ ਦੇ ਪੁਰਖ ਦੀਆਂ। ਇਸ ਕਰਕੇ ਉਹ ਨਿਰਭਉ ਨਹੀਂ ਹੋ ਸਕਦਾ। ਅਸੀਂ ਨਿਰਭਉ ਸ਼ਬਦ ਤਾਂ ਦਿੰਦਾ ਹੈ ਕਿ ਸਾਖੀਆਂ ਦੇ ਪੁਰਖ ਜਿਹੜਾ ਹੈ ਮੰਨਿਆ ਹੋਇਆ ਅਭਿਅੰਤੀ ਅਵਤਾਰ ਉਹ ਹੀ ਨਾ ਲੋਕ ਮੰਨ ਲੈਣ ਪਰਮੇਸ਼ਰ ਨੂੰ। ਸੋ ਇਸ ਕਰਕੇ ਨਿਰਭਉ ਸ਼ਬਦ ਦਿੱਤਾ ਹੈ। ਜੇ ਮਹਾਰਾਜ ਆਪ ਨਿਰਭਉ ਸ਼ਬਦ ਦੇ ਕੇ ਸਿੱਖ ਨਿਹਾਲ ਹੋ ਜਾ ਕਰਦੇ, ਨਿਰਵੈਰ ਸ਼ਬਦ ਆਪ ਨੂੰ ਮਗਰੋਂ ਕਿਉਂ ਦਿੱਤਾ? ਤਾਂ ਸੁਣ ਕੇ ਮਹਾਰਾਜ ਨੇ ਕਿਹਾ, ਭਾਈ ਨਿਰਭਉ ਤਾਂ ਰਾਵਣ ਵਰਗੇ ਹਰਨਾਕ ਵਰਗੇ ਰਾਜੇ ਵੀ ਬਣੇ ਬੈਠੇ ਸੀ। ਕਹਿੰਦਾ ਸੀ ਹਰਨਾਕ ਜਿਹੜੇ ਹਰਨਾਕ ਥਲੇ ਹਰਨਾਕ ਨਹੀਂ, ਸਭ ਕੁਝ ਹੈ ਮੇਰੇ ਬਿਨਾਂ ਹੋਰ ਕੋਈ ਨਹੀਂ। ਉਹ ਵੀ ਨਿਰਭਉ ਸੀ। ਜਿਹੜੇ ਇਹੋ ਜਿਹੇ ਸਮਝੇ ਸਿੰਧ ਵਿਖੇ ਨੇ ਜੇ ਨਾ ਬੂਡੇ ਨੂੰ ਸਾਜਰ ਬਾਲ ਪਦਾਨ ਕਹੇ ਨਾ ਜਿਹੜੇ ਹੈ, ਜਿਹੜੇ ਅੱਗ ਵਿੱਚ ਖੜਦੇ ਨਹੀਂ ਸੀ ਅਗਨ ਬਾਣਾਂ ਨਾਲ ਤੇ ਸਮੁੰਦਰ 'ਚ ਡੁੱਬਦੇ ਨਹੀਂ ਸੀ, ਇਹੋ ਜਿਹੇ ਆਕੜ ਵਾਲੇ ਸਨ। ਉਹ ਇਸ ਪ੍ਰਕਾਰ ਨਿਰਭਉ ਤਾਂ ਸੀ, ਪਰ ਉਹ ਨਿਰਵੈਰ ਨਹੀਂ। ਇਸ ਕਰਕੇ ਅਸੀਂ ਵਾਹਿਗੁਰੂ ਦਾ ਦਰਸ਼ਨ ਕਰਨਾ ਸੀ। ਪਰਮੇਸ਼ਰ ਨਿਰਭਉ ਵੀ ਹੈ ਜਿੱਥੇ, ਤੇ ਉਹ ਨਿਰਵੈਰ ਵੀ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਫਿਰ ਮਹਾਰਾਜ ਇੰਨਾ ਹੀ ਕਹਿ ਦਿੰਦੇ ਨਿਰਵੈਰ ਹੋ। ਅਕਾਲ ਮੂਰਤ ਕਿਉਂ ਕਿਹਾ ਤੁਸੀਂ? ਤਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਭਾਈ ਇਸ ਕਰਕੇ ਅਕਾਲ ਅਸੀਂ ਪਦ ਕਿਹਾ। ਜਿਹੜੇ ਸੰਤ ਮਹਾਤਮਾ ਉਹ ਕਿਸੇ ਨਾਲ ਵੈਰ ਨਹੀਂ ਕਰਦੇ। ਨਿਰਵੈਰ ਤਾਂ ਉਹ ਵੀ ਹੈ, ਪਰ ਉਹਨਾਂ ਦੀ ਦੇਹ ਦਾ ਕਾਲ ਵੈਰੀ ਹੈ। ਕਾਲ ਉਹਨਾਂ ਦੀ ਦੇਹ ਨੂੰ ਨਾਸ਼ ਕਰ ਦਿੰਦਾ ਹੈ। ਇਸ ਕਰਕੇ ਅਕਾਲ ਸ਼ਬਦ ਵਰਤਿਆ ਹੈ ਕਿ ਸੰਤ ਨਿਰਵੈਰ ਤਾਂ ਹੋਣਗੇ ਪਰ ਅਕਾਲ ਨਹੀਂ ਹਨ। ਉਹ ਅਕਾਲ ਸਰੂਪ ਹੈ। ਇਹ ਮਹਾਰਾਜ ਇੰਨੇ ਚੀਜ਼ ਲੱਛਣ ਕਰਦੇ। ਅਕਾਲ ਕਹਿੰਦੇ ਮੂਰਤ ਕਿਉਂ ਕਿਹਾ? ਕਹਿੰਦੇ ਭਾਈ ਕਾਲ ਤੋਂ ਇੱਕ ਪ੍ਰਦੂਸ਼ਾ ਭਾਵ ਕਾਲ ਨੂੰ ਮੰਨਿਆ ਹੋਇਆ ਲੋਕਾਂ ਨੇ। ਜਦੋਂ ਘੜਾ ਨਾਸ਼ ਹੋ ਜਾਵੇ, ਫੁੱਟ ਕੇ ਠਿਕਰੀਆਂ ਹੋ ਜਾਣ, ਉਸ ਸਮੇਂ ਨੂੰ ਇਹ ਪ੍ਰਦੂਸ਼ਾ ਭਾਵ ਕਹਿੰਦੇ ਆ। ਘੜੇ ਦਾ ਮਿਲ ਜਾਣਾ, ਟੁੱਟ ਜਾਣਾ, ਫੁੱਟ ਜਾਣਾ। ਇਸ ਪ੍ਰਕਾਰ ਸਰੀਰਾਂ ਦੇ ਅੰਤ ਹੋ ਜਾਣ ਦਾ ਨਾਮ ਪ੍ਰਦੂਸ਼ਾ ਭਾਵ ਲੋਕਾਂ ਨੇ ਮੰਨਿਆ ਹੈ। ਇਸ ਪ੍ਰਕਾਰ ਉਹ ਅਕਾਲ ਪ੍ਰਦੂਸ਼ਾ ਭਾਵ ਨੂੰ ਵੀ ਜਿਹੜਾ ਇਹ ਨਿਆਇਕਾ ਕਹਿੰਦੇ ਆ, ਪ੍ਰਦੂਸ਼ਾ ਭਾਵ ਹੈ ਜਿਹੜਾ ਨਿਤ ਰਹਿੰਦਾ ਹੈ। ਘੜੇ ਦੀ ਨਿਵਰਤੀ ਨੂੰ ਵੀ ਜਿਹੜਾ ਸਮਾਂ ਹੈ ਉਹ ਬਣਿਆ ਰਹਿੰਦਾ ਹਮੇਸ਼ਾ ਲਈ। ਇਸ ਕਰਕੇ ਪ੍ਰਦੂਸ਼ਾ ਭਾਵ ਨੂੰ ਉਹਨਾਂ ਨੇ ਅਕਾਲ ਮੰਨ ਲਿਆ ਸੀ। ਇਸ ਕਰਕੇ ਅਸੀਂ ਅਮੂਰਤ ਸ਼ਬਦ ਦਿੱਤਾ ਹੈ। ਵਿਆਕਰਨ ਦੇ ਤਰੀਕੇ ਨਾਲ ਮੂਰਤ ਨੂੰ ਅਮੂਰਤ ਸ਼ਬਦ ਕਰਕੇ ਵਰਤਣਾ ਹੈ। ਉਹ ਪ੍ਰਦੂਸ਼ਾ ਭਾਵ ਵੀ ਅਕਾਲ ਮੰਨਦੇ ਸੀ। ਦੂਸਰਾ ਪਰਾਗਾ ਭਾਵ ਕਿ ਉਹ ਅਕਾਲ ਮੰਨਦੇ ਸੀ। ਪਰਾਗਾ ਭਾਵ ਜਿਸ ਵਕਤ ਘੜੇ ਦੇ ਦੋਵੇਂ ਪਖਾਨਾਂ ਬਣਾਈਆਂ ਹੋਈਆਂ ਹੋਣ ਤੇ ਘੜੇ ਦੇ ਜੋੜ ਕੇ ਜਿਹੜੇ ਦੌਰ ਇਕੱਠੇ ਨਾ ਕੀਤੇ ਜਾਣ, ਉਹਨੂੰ ਪਰਾਗਾ ਭਾਵ ਕਹਿੰਦੇ ਹਨ। ਇਸ ਪ੍ਰਕਾਰ ਉਹਨਾਂ ਲੋਕਾਂ ਨੇ ਇਸ ਪ੍ਰਕਾਰ
ਅਕਾਲ ਪੁਰਖ ਦੇ ਤਾਈ ਉਹ ਕਾਲ ਸਮੇਂ 'ਚ ਜਦੋਂ ਅਜੇ ਘੜਾ ਨਹੀਂ ਬਣਿਆ, ਉਹਦੀਆਂ ਤਖਾਲਾਂ ਬਣੀਆਂ, ਜਦੋਂ ਸੂਖੂ ਤਾਤੀ ਬਣੇ ਹੈ, ਸਤੂਲ ਨਹੀਂ ਬਣੇ, ਉਸ ਵੇਲੇ ਨੂੰ ਅਕਾਲ ਬਣ ਲੈਣਾ ਸੀ। ਉਹ ਅਮੂਰਤ ਨਹੀਂ ਸੀ। ਇਸ ਕਰਕੇ ਅਸੀਂ ਮੂਰਤ ਸ਼ਬਦ ਦਿੱਤਾ ਹੈ ਕਿ ਮਹਾਰਾਜ ਆਪ ਅਕਾਲ ਮੂਰਤ ਕਹਿ ਦਿੰਦੇ ਵੀ ਉਹ ਅਕਾਲ ਸਰੂਪ ਹੈ। ਅਜੂਨੀ ਕਹਿਣ ਦੀ ਕੀ ਲੋੜ ਸੀ? ਤਾਂ ਹਜ਼ੂਰ ਨੇ ਕਿਹਾ ਭਾਈ ਮੂਰਤੀ ਨਾਮ ਤਾਂ ਪਰਮਾਣੂ ਵੀ ਹਨਗੇ, ਜਿਹੜੇ ਪਰਮਾਣੂ ਹੈ ਮੂਰਤੀ ਵਾਲੇ ਹਨ। ਭਾਵੇਂ ਜੋਗੀ ਧਿਆਨ ਨਾਲ ਵੇਖਦੇ ਹੈ, ਅਮੂਰਤ ਉਹਨਾਂ ਦੀ ਮੂਰਤ ਪ੍ਰਤੱਖ ਨਹੀਂ ਦਿਸਦੀ, ਜੋਗੀ ਧਿਆਨ ਨਾਲ ਵੇਖਦੇ ਹੈ। ਅਤੇ ਉਹ ਜਿਹੜੇ ਹੈ ਅਜੂਨੀ ਵੀ ਹਨਗੇ। ਇਸ ਕਰਕੇ ਲੱਖਣ ਬ੍ਰਹਮ ਦਾ ਅਸੀਂ ਕੀਤਾ ਹੈ। ਇਹ ਜਿਹੜਾ ਬ੍ਰਹਮ ਹੈ ਉਹ ਅਜਨਮਾ ਹੈ। ਉਹ ਜਿਹੜੇ ਹਨ ਪਰਮਾਣੂ, ਉਹ ਤਿਣਕਾ ਜੁੜ ਕੇ ਦੋ, ਜੁੜ ਕੇ ਦੁਣਕਾ, ਤਿੰਨ ਜੁੜ ਕੇ ਤਿਣਕਾ ਬਣ ਜਾਂਦੇ। ਇਹਨੂੰ ਸ੍ਰਿਸ਼ਟੀ ਨੂੰ ਪੈਦਾ ਕਰਦੇ ਪਰਮਾਣੂਆਂ ਦੇ ਵਾਲੇ ਨਿਆਇਕਾਂ ਦੇ ਮਤ ਅਨੁਸਾਰ ਪਰਮਾਣੂਆਂ ਤੋਂ ਸ੍ਰਿਸ਼ਟੀ ਬਣੀ ਮੰਨਦੇ ਹੈ। ਇਸ ਪ੍ਰਕਾਰ ਉਹਦਾ ਲੱਖਣ ਹੋ ਜਾਣਾ ਸੀ, ਕਰਨਾ ਸੀ ਪਰਮੇਸ਼ਵਰ ਦਾ। ਇਸ ਕਰਕੇ ਮੂਰਤ ਦੇ ਨਾਲ ਅਜੂਨੀ ਬਣ ਦਿੱਤਾ ਹੈ ਕਿ ਉਹ ਮੂਰਤੀਵਾਨ ਇਸ ਪ੍ਰਕਾਰ ਦੇ ਜਿਵੇਂ ਪਰਮਾਣੂ ਹੈ, ਉਹ ਮੂਰਤੀ ਦਿਸਦੀ ਤਾਂ ਹੈ ਨਹੀਂ ਉਹਨਾਂ ਦੀ, ਪਰ ਧਿਆਨ ਨਾਲ ਜੋਗੀ ਵੇਖਦੇ ਹੈ ਉਹ ਪਰਮਾਣੂਆਂ ਦੇ ਤਾਈ ਉਹ ਮੂਰਤੀਵਾਨ ਦਿਨਕਾ ਤਿਣਕਾ ਜੁੜ ਕੇ ਪੈਦਾ ਕਰਨ ਵਾਲੇ। ਉਹ ਅਜੂਨੀ ਅਜਨਮੇ ਨਹੀਂ ਹੋ ਸਕਦੇ। ਦੋ ਜੁੜ ਕੇ ਦਿਨਕਾ ਬਣਦੇ, ਤਿੰਨ ਜੁੜ ਕੇ ਤਿਣਕਾ ਬਣਦੇ ਹੈ। ਇਸ ਪ੍ਰਕਾਰ ਅਸੀਂ ਬ੍ਰਹਮ ਦਾ ਲੱਖਣ ਕੀਤਾ ਹੈ। ਅਜੂਨੀ ਸ਼ਬਦ ਤਾਂ ਮਾਰਾ ਦੇਵਤਾ, ਇਹਨਾਂ ਨਾਲ ਹੀ ਸਿੱਖ ਨਿਹਾਲ ਹੋ ਜਾ ਕਰਦੇ। ਫਿਰ ਸੇਖੋਂ ਕਹਿਣ ਦੀ ਕੀ ਲੋੜ? ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਬਚਨ ਕੀਤੇ, ਇਹ ਭਾਈ ਅਜੂਨੀ ਤਾਂ ਮਾਇਆ ਨੂੰ ਵੀ ਲੋਕਾਂ ਨੂੰ ਮੰਨਿਆ। ਜਿਹੜੀ ਮਾਇਆ ਹੈ ਕਹਿੰਦੇ ਕਿ ਕੋਈ ਜੰਮੀ ਨਹੀਂ ਹੈ, ਪੈਦਾ ਨਹੀਂ ਹੋਈ, ਸਿੱਧ ਨਹੀਂ ਹੁੰਦੀ, ਕਿੱਥੋਂ ਆਈ ਹੈ। ਇਸ ਪ੍ਰਕਾਰ ਜੂਨਾ ਤੋਂ ਰਹਿਤ ਮਾਇਆ ਨੂੰ ਵੀ ਮੰਨਿਆ, ਪਰ ਉਹ ਕਾਦੇ ਪ੍ਰਕਾਸ਼ ਹੈ, ਸਿੱਧੇ ਪ੍ਰਕਾਸ਼ ਨਹੀਂ। ਅਸੀਂ ਸਹਿਬ ਸ਼ਬਦ ਦੇ ਨਾਲ ਸਿੱਧੇ ਪ੍ਰਕਾਸ਼ ਨੂੰ ਬ੍ਰਹਮ ਦਾ ਲੱਖਣ ਕਰ ਦਿੱਤਾ ਹੈ। ਇਸ ਕਰਕੇ ਸਹਿਬ ਸ਼ਬਦ ਅਸੀਂ ਵਰਤਿਆ ਹੈ। ਜੇ ਮਹਾਰਾਜ ਇੰਨਾ ਹੀ ਕਹਿੰਦੇ ਅਜੂਨੀ ਸਹਿਬ ਤੇ ਅੱਗੇ ਗੁਰ ਸ਼ਬਦ ਕਹਿਣ ਦੀ ਕੀ ਲੋੜ ਸੀ? ਤਾਂ ਹਜ਼ੂਰ ਨੇ ਕਿਹਾ ਭਾਈ ਸਹਿਬ ਸਿੱਧੇ ਪ੍ਰਕਾਸ਼ ਦਾ ਲੋਕਾਂ ਨੂੰ ਖੰਡ ਜੋਤੀਆਂ ਨੂੰ ਵੀ ਮੰਨਿਆ। ਚੰਦ ਸੂਰਜ ਆਦਿ ਕੇ ਰੋਸ਼ਨੀ ਕਰਦੇ ਹੈ, ਬਿਨਾਂ ਦੀਵੇ ਤੇਲ ਬੱਤੀ ਤੋਂ ਬਗੈਰ ਰੋਸ਼ਨੀ ਕਰੀ ਜਾਂਦੇ ਹੈ, ਇਹਨਾਂ ਨੂੰ ਵੀ ਸਿੱਧੇ ਪ੍ਰਕਾਸ਼ ਕਰਕੇ ਮੰਨਿਆ। ਇਸ ਕਰਕੇ ਇਹ ਗੁਰੂ ਨਹੀਂ ਹੋ ਸਕਦੇ। ਇਹ ਗੁਰੂ ਚੇਤਨੀ ਹੈ, ਇੱਕ ਹੋਰ ਨਹੀਂ ਕੋਈ ਗੁਰੂ ਸੰਸਾਰ ਦੇ ਅੰਦਰ। ਤੋ ਇੱਕਾ ਦਾਣੀ ਜੀ ਗੁਰੂ ਕੋ ਸਭ ਵਿਚਾਰ ਹੈ। ਇਹ ਜਿਸ ਸ਼ਬਦ ਕਿਹਾ ਮਹਾਰਾਜ ਨੇ ਕਿ ਮਹਾਰਾਜ ਫਿਰ ਗੁਰ ਸ਼ਬਦ ਕਹਿ ਦਿੰਦੇ, ਅੱਗੇ ਪ੍ਰਸਾਦ ਕਹਿਣ ਦੀ ਕੀ ਲੋੜ ਸੀ? ਤਾਂ ਹਜ਼ੂਰ ਨੇ ਉੱਪਰ ਕਹੇ ਸਿੱਧੋ ਗੁਰ ਤੋਂ ਵੱਡੇ ਦਾ ਨਾਮ ਹੈ। ਸਵੇਰ ਕਰਤ ਨੂੰ ਵੀ ਲੋਕ ਗੁਰ ਵੱਡਾ ਮੰਨਦੇ ਹੈ ਅਤੇ ਗੁਰ ਆਕਾਸ਼ ਨੂੰ ਵੱਡਾ ਮੰਨਦੇ ਹੈ। ਇਸੇ ਪ੍ਰਕਾਰ ਹੋਰ ਚੀਜ਼ਾਂ ਜਿੰਨੀਆਂ ਵੱਡੀਆਂ ਲੋਕਾਂ ਨੇ ਮੰਨੀਆਂ ਉਹਨਾਂ ਨੂੰ ਗੁਰੂ ਕਹਿ ਦੇਣਗੇ, ਪਰ ਉਹ ਪ੍ਰਸਾਦ ਆਨੰਦ ਰੂਪ ਨਹੀਂ। ਵੱਡੀਆਂ ਭਾਵੇਂ ਚੀਜ਼ਾਂ ਹਨ, ਆਨੰਦ ਰੂਪ ਨਹੀਂ। ਫਿਰ ਮਾਰਾ ਪ੍ਰਸਾਦ ਦਾ ਕਿ ਜਪ ਸ਼ਬਦ ਕਿਉਂ ਕਿਹਾ? ਕਹਿਣ ਲੱਗੇ ਪ੍ਰਸਾਦ ਦਾ ਵਿਸ਼ਿਆਂ ਦੇ ਆਨੰਦ ਨੂੰ ਵੀ ਲੋਕਾਂ ਨੇ ਆਨੰਦ ਮੰਨਿਆ ਹੈ, ਪਰ ਉਹ ਜਪਤ ਕਰਨ ਵਾਲਾ ਨਹੀਂ। ਪਾਪਾਂ ਦੇ ਤਾਂ ਜਿਹੜਾ ਵਿਸ਼ੇ ਹੁੰਦਾ ਉਹ ਪਾਪੀ ਬਣਾਉਣ ਵਾਲਾ ਹੈ, ਜਾਂ ਉਹ ਪ੍ਰਸਾਦ ਸੱਚ ਨਹੀਂ ਹੈ। ਇਹ ਉਹ ਸੱਚ ਸਰੂਪ ਹੈ ਜਿਹੜਾ। ਐਸਾ ਬ੍ਰਹਮ ਦਾ ਅਸੀਂ ਲੱਖਣ ਕੀਤਾ ਕਿ ਉਹ ਸਾਰਾ ਲੱਖਣ ਗੁਰੂ ਸਾਹਿਬ ਜੀ ਨੇ ਅਤੀ ਵਿਆਪਤੀ, ਅਵਿਆਪਤੀ ਦੋਸ਼, ਅਤੀ ਵਿਆਪਤੀ ਤੇ ਗੌਰਵਤਾ ਦੋਸ਼ ਆਦਿਕ ਜਿਹੜੇ ਸਾਰੇ ਘਰ ਦੇ ਵਿੱਚ ਅਤੀ ਵਿਆਪਤੀ ਦੋਸ਼ ਘਟਾ ਕੇ ਹਜ਼ੂਰ ਨੇ ਇਹ ਬ੍ਰਹਮ ਦਾ ਲੱਖਣ ਪੂਰਨ ਕੀਤਾ ਹੈ ਮੂਲ ਮੰਤਰ ਦੇ ਅੰਦਰ। ਇਸ ਪ੍ਰਕਾਰ ਜਦੋਂ ਸੱਚੇ ਪਾਤਸ਼ਾਹ ਜੀ ਨੂੰ ਉਚਾਰਨ ਕੀਤਾ, ਇਹ ਦਰਸ਼ਨ ਕੀਤਾ ਮਹਾਰਾਜ। 4 ਅਨੁਬੰਧ ਹੁੰਦੇ ਆ ਪੁਸਤਕਾਂ ਦੇ ਅੰਦਰ, ਉਹ ਅਨੁਬੰਧ ਵੀ ਕਿਰਪਾ ਕਰੇ ਕਸਮ ਕਰੋ। ਤਾਂ ਸੁਣ ਕੇ ਮਹਾਰਾਜ ਕਿਹਾ ਤੁਸੀਂ ਦੱਸੋ ਕਿਹੜੇ ਅਨੁਬੰਧ ਪੁੱਛਦੇ ਹੋ? ਇਹਨਾਂ ਨੇ ਕਿਹਾ ਸੱਚੇ ਪਾਤਸ਼ਾਹ ਗ੍ਰੰਥਾਂ ਦੇ ਅੰਦਰ ਇਹ ਨਿਜਮੇ ਜਨੇ ਅਨੁਬੰਧ ਪਛਾਣੇ ਜਾ ਲੋ, ਹੋਏ ਨਾ ਸੁਰਤ, ਹੋਏ ਨਾ ਸੁਗਰ ਨਰਤਾ ਹੋ ਲੋ। ਜਿੰਨਾ ਜਿਹੜੇ ਅਨੁਬੰਧਾਂ ਨੂੰ ਨਾ ਪਛਾਣੇ, ਜਤਰਾ ਆਦਮੀ ਉਸ ਗ੍ਰੰਥ ਵਿੱਚ ਪ੍ਰਵਿਰਤ ਨਹੀਂ ਹੁੰਦਾ। ਇੱਕ ਤਾਂ ਅਧਿਕਾਰੀ ਕੌਣ ਹੁੰਦਾ ਹੈ, ਤੇ ਦੂਸਰਾ ਵਿਸ਼ੇ ਕੀ ਚੀਜ਼ ਹੁੰਦਾ, ਉਹਦਾ ਸਿਧਾਂਤ ਕੀ ਹੁੰਦਾ ਹੈ, ਅਤੇ ਤੀਜਾ ਪ੍ਰਯੋਜਨ ਸਿੱਧੀ ਕੀ ਹੁੰਦੀ ਹੈ, ਤੇ ਚੌਥਾ ਸੰਬੰਧ ਕੀ ਹੁੰਦਾ। ਇਹ 4 ਅਨੁਬੰਧ ਹੁੰਦੇ ਹੈ।
ਉਹਨੂੰ ਨਿਰੰਤਰ ਜਿਨ੍ਹਾਂ ਵਿੱਚ ਗੁੰਥਨ ਕੀਤਾ ਹੋਵੇ, ਬੰਨਿਆ ਹੋਵੇ ਨਿਜਵਾ, ਜਿਨ੍ਹਾਂ ਦੀ ਪੁਸਤਕ ਉਹਨਾਂ ਨਿਬੰਧ ਕਹੀਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 4 ਨਿਬੰਧ ਕਿਹੜੇ ਹਨ ਤਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਫੇਰ ਕਰੋ ਆਪ ਤੋਂ